मलक्कम जी, क्या हाल चाल है? ठीक है? तो मेरी आवाज़ आ गई है अद्धी वापस। हाँ जी फौजिया जी, की करते पे हो? हाँ जी जी, मैं चाय बना रही हूँ जी। राजा कह रहा है मेरे सिर से दर्द हो रही है, ते कहते मम्मा पिन चाय। कैमरे वाले हेलो कर दो, बाय कर दो। हाँ जी जी, हेलो, अस्सलाम वालेकुम। हाँ जी जी, हाँ जी, साडा यूट्यूब ते नंबर ते भी सानू फोन भी कर सकते हो जी। ते मैं बना पहले बना रही सी सब्जी, आज मिक्स सब्जी लेके आए, वो बना रही सी ते राजे ने नाल ही जी मैंने कहता जी मेरे मम्मा स्कूलो आया, कहता सिर च दर्द हो रही है, मैंने चाय बना के दो। बाकरखानी ले गया? हाँ जी जी, अपने वास्ते बाकरखानी। सिर च दर्द जी ताज हो रही है, सुबह नाश्ता नहीं ना करके जाते, सैमन ते नाश्ता करके जाता, सैमन ते दो रोटियां खा के जाता है, भावे स्कूलो लेट भी हो जाए। लेट भी हो जाए सैमन दी वाकई नहीं सी पता, इन्हें नाश्ता करके जाना। राजा जी कितने दिन हो गए नाश्ता नहीं हूँ करता, वैसे ही चला जाता, अज कह रहा सी मेरे सिर च दर्द हो रहा है, तो मैं सब कहनी बेच के बेटा सिर च दर्द होनी है जो नाश्ता नहीं करके जावा। लो जी चाह तैयार हो गई, चलो जी आ जाओ। थोड़ी मेरी चाय? हाँ जी जी, आज जी थोड़ी चाय तो सी प्यार सी का प्यार आ जी जी, आ जाओ बेटा, आज तो बैठे रहूँगी। हेलो बेटा, राजा राजा साहब आए जी स्कूलों। हाँ जी जी, कह रहे सिर च दर्द हो रही है जी, स्कूल जी तो जाना भुखे तो सिर च दर्द हो। रोज जी इन्हों कहनी है, मैं बकायदा इन्हें वास्ते उठदी हाँ, अल्लाह अल्लाह तो इधर करो, बकायदा रोजाना उठदी है ना वास्ते। हाँ जी जी, रोजाना इन वास्ते उठदी हाँ कि भी भुखे ना जान जी, क्योंकि बच्चे भुखे जान ना तो फिर बच्चों के सिर च दर्द होंगी है जी, इतने पढ़ाई दाखला करनी होंगी। सैमन की ये आदत वह बुरी, सैमन ने जिथे मर्जी खिलारा, वेखो जी नहाता तौलिया इतने छड़ दिता, स्कूलों आया बस्ता वह पिया राजे के कोल दिता, वेखो जुत्तियां इदा ही सब कुछ, मेरी सब्जी हले कट्टन वाली पई है, ते मैं खिलारा नाल चुके। हाँ जी, तौलिया गीला कर गया, हाँ हो भी जुत्ती चुक लेंगे, मैं शाह की भी जुत्ती राजे की भी जुत्ती चुक लवा, सब्जी हले मेरी वेखो जी पई है, चाह मेरी ठंडी ना ही। चाय तो ठंडी हो जानी है। चलो दस्ते वेले जिथे दिल करदा अज आ सोफा, एक मिनट च तू किन्ने काम कर ले? हां जी जी, इस तरह ही ना करो, हुण वेखो जी मैं सब्जी बना ला, वेख दे वेख दे हुण बेटा खा ना, ते फिर गोली मैं तन दिन्नी सिर दर्द दी, ओ खायो नाल चाय पी लो ना। पहलो अज जी फिर सेटिंग बदल दित्ती, क्योंकि इन्हें आरफ का मंजा रोजाना बेच चकार होंदा सी कमरे दे, तो फिर ना अज मैं एक साइड ते मैं कहूँ गांह सर्दियां आ जानिया, हुण इन्हां दे चार भाई अंदर ही रहा करेंगे ना, अगे तो सेन च पै जांदे हुंदे सी, लेट जांदे सीगे, हुण जी इन्हां दे चार भाई अंदर ही रहा करेगी, ठीक है ना, हुण नहीं तुसीं बाहर तुहानूं पाना, क्योंकि मौसम हुण काफ़ी बदल गया, हले कंबल सगों मेरे धोण वाले सीगे, ओ जी मेरी अपनी तबीयत नहीं सी ठीक हैगी। सब्जी की है? सब्जी जी अज ले आया आ मूंगरे आ ते दाने वाले मटर हरे, इन्ने महंगे जी 400 रुपए किलो आ मटर आ जी दाने वाले, ते मूंगरे किस तरह लेके आए? मूंगरे 80 रुपए किलो। 80 रुपए किलो? ओ पाइया। ते पाइया लेके आए सी तुसी? पाइया मूंगरे। हां जी, पाइया मटर, पाइया मटर सही, मिक्स सब्जी अच्छी तो लगती है पर हले महंगी जी बहुत है, पर मेरा कह सी जो थोड़िया थोड़िया चीजा ले आयो ते वो बना लेंगे। इस तरह भी दस्यो मैनू कमेंटा च, अच्छे अच्छे कमेंट करो भी, इस तरह भी सैटिंग मेरे रूम की सही लगती है ना जी, किन्ना खिलारा नहीं जी हूँ,
ਹੁੰਦਾ। ਪਹਿਲਾਂ ਮੇਰੀ ਬੇਟੀ ਹੁੰਦੀ ਸੀ ਉਹ ਮਾਸ਼ਾਅੱਲਾ ਖਲਾਰਾ ਬਹੁਤ ਪਾਉਂਦੀ ਹੁੰਦੀ ਸੀਗੀ, ਉਹਨੇ ਚੁੱਕਣਾ ਘੱਟ ਅਤੇ ਖਲਾਰਾ ਬਹੁਤ ਜ਼ਿਆਦਾ ਪਾਉਂਦੀ ਸੀ। ਇਹ ਹੁਣ ਮੁੰਡੇ ਆ ਜੀ ਅਤੇ ਬਾਹਰ ਚਲੇ ਜਾਂਦੇ ਖੇਲਣ ਖੁੱਲਣ ਜਾਂ ਬਾਹਰ ਜ਼ਿਆਦਾ ਰਹਿੰਦੇ, ਰਾਜਾ ਤਾਂ ਨਹੀਂ ਜੀ ਇੰਨਾ ਜਾਂਦਾ ਅਤੇ ਪਰ ਖਲਾਰਾ ਨਹੀਂ ਜੀ ਹੁਣ ਮੇਰੇ ਕਮਰੇ 'ਚ ਹੁੰਦਾ ਨਾ। ਨੈਨਸੀ ਮੇਰੀ ਬਹੁਤ ਖਲਾਰਾ ਪਾਉਂਦੀ ਸੀ ਪਰ ਵੇਖੇ ਕਹਿੰਦੇ ਨਾ ਕਿ ਬੇਟੀਆਂ ਹੋਣ ਘਰ 'ਚ ਤਾਂ ਰੌਣਕ ਹੁੰਦੀ ਆ, ਹੁਣ ਸਾਡੇ ਘਰ 'ਚ ਨਹੀਂ ਰੌਣਕ ਨਹੀਂ ਜੀ ਹੁੰਦੀ, ਖੱਪ ਖਾਨਾ ਨਹੀਂ ਜੀ ਕੁਛ ਨਹੀਂ। ਮੇਰੀ ਨੈਨਸੀ ਨਾਲ ਮੇਰੇ ਘਰ 'ਚ ਬਹੁਤ ਰੌਣਕ ਹੁੰਦੀ ਸੀਗੀ, ਹੁਣ ਤਾਂ ਮੈਂ ਬਿਮਾਰ ਵੀ ਹੋਵਾਂ ਤਾਂ ਮੈਨੂੰ ਖੁਦ ਕਰਨਾ ਪੈਂਦਾ। ਅੱਗੇ ਮੇਰੀ ਬੇਟੀ ਹੁੰਦੀ ਸੀ ਜੀ ਕਾਫੀ ਮੇਰੀ ਹੈਲਪ ਕਰਾਉਂਦੀ ਹੁੰਦੀ ਸੀਗੀ। ਮਿੱਠਾ ਤੇਜ਼ ਪਾਤਾ ਚਾਹ 'ਚ, ਤੇਜ਼ ਹੋ ਗਿਆ ਸੋਰੀ ਜੀ, ਅੱਗੇ ਸ਼ੂਗਰ ਹੈ ਤਾਂ ਪਤਾ ਨਹੀਂ ਜੀ ਕੀ ਗੱਲ, ਮੈਂ ਘੱਟ ਵੀ ਪਾਵਾਂ ਨਾ ਤਾਂ ਮੇਰੇ ਉੱਥੋਂ ਮਿੱਠਾ ਪਤਾ ਨਹੀਂ ਕਿਉਂ ਹੋ ਜਾਂਦਾ। ਇੱਕ ਤਾਂ ਤੂੰ ਹੀ ਮੇਰੀ ਸ਼ੂਗਰ ਨਹੀਂ ਥੱਲੇ ਹੋਣ ਦਿੰਦੇ। ਨਹੀਂ ਜੀ ਮੈਂ ਜਾਣ ਕੇ ਨਹੀਂ ਪਾਉਂਦੀ, ਮੈਂ ਬੜੀ ਕੋਸ਼ਿਸ਼ ਕਰਦੀ ਹਾਂ ਕਿ ਮੈਂ ਮਿੱਠਾ ਇਹਨਾਂ ਦੀ ਚਾਹ 'ਚ ਪਾ, ਪਹਿਲਾਂ ਤਾਂ ਬਿਲਕੁਲ ਹੀ ਨਹੀਂ ਸੀ ਪਾਉਣੀ, ਥੋੜ੍ਹਾ ਵੀ ਪਾਉਂਦੀ ਤਾਂ ਪਤਾ ਨਹੀਂ ਕਿੱਦਾਂ ਤੇਜ਼ ਹੋ ਜਾਂਦਾ, ਇਹ ਤਾਂ ਮੈਨੂੰ ਖੁਦ ਨਹੀਂ ਪਤਾ। ਅਤੇ ਬਸ ਜੀ ਹੁਣ, ਪਰ ਮੈਂ ਇਹਦੀ ਰੈਸਪੀ ਵੀ ਤੁਹਾਨੂੰ ਦੱਸਾਂਗੀ ਜੀ ਕਿਸ ਤਰ੍ਹਾਂ ਪਕਾਈ ਦੀ ਆ ਜ਼ਰੂਰ। ਹਾਂਜੀ ਅਤੇ ਉੱਧਰ ਮੱਛੀ ਦੀ ਰੈਸਪੀ ਤਾਂ ਸੱਚ ਪੁੱਛ ਰਹੀ ਸੀ। ਹਾਂਜੀ ਟਿਊਸ਼ਨ ਜਾਣਾ ਇਹਨਾਂ ਨੇ, ਕਿੱਦਣ ਬੇਟਾ ਕਿੰਨੇ ਵਜੇ ਸ਼ੁਰੂ? 20 ਤਰੀਕ ਨੂੰ। ਹਾਂਜੀ ਜੀ ਦੁਆ ਕਰਿਓ ਜੀ ਸ਼ਾਹ ਦੁਨੀਆ। ਕਿੰਨੇ ਵਜੇ ਜਾਣਾ ਟਿਊਸ਼ਨ ਵਾਸਤੇ? 3 ਵਜੇ। 3 ਵਜੇ ਜਾਂਦੇ ਆ, ਕਿਹਨਾਂ ਦੇ ਪੇਪਰ ਆ ਜੀ 20 ਤਰੀਕ ਨੂੰ, ਫਿਰ ਮੈਨੂੰ ਜ਼ਿਆਦਾ ਟਾਈਮ ਇਹਨਾਂ ਦਾ ਦੇਣਾ ਪੈਣਾ ਜੀ। ਸ਼ਾਹਦ ਨੂੰ ਮੈਂ ਰੋਜ਼ ਰਾਜੇ ਨੂੰ ਕਹਿੰਦੀ ਹਾਂ, ਸ਼ਾਹਦ ਮੂੰਹ 'ਚੋਂ ਨਿਕਲਣ ਸਹੀ ਨਾਮ ਜੀ ਇਹਦਾ ਸ਼ਾਹਦ ਆ, ਅਤੇ ਪਿਆਰ ਨਾਲ ਰਾਜਾ ਹੀ ਅਸੀਂ ਇਹਦਾ ਨਾਮ ਰੱਖਿਆ ਹੋਇਆ ਜੀ ਰਾਜਾ ਕਹੀਦਾ। ਅਤੇ ਮੱਛੀ ਦੀ ਰੈਸਪੀ ਪੁੱਛਦੇ ਸੀਗੇ ਜੀ ਕਾਫੀ ਭੈਣਾਂ ਬੱਚੇ ਵੀ ਕਿਸ ਤਰ੍ਹਾਂ ਆਂਟੀ ਬਣਾਉਂਦੇ ਆ ਮੱਛੀ ਦੀ ਰੈਸਪੀ ਆ ਬੇਟਾ, ਮਟਰਾਂ ਵਾਲੀ ਖਾਸ ਕਰਕੇ ਉੱਦਣ ਮੈਂ ਬਣਾਈ, ਸਾਰੇ ਮੈਨੂੰ ਪੁੱਛਦੇ ਸੀਗੇ ਮਟਰਾਂ ਵਾਲੀ ਮੱਛੀ ਕਿਸ ਤਰ੍ਹਾਂ ਜੀ। ਪਹਿਲਾਂ ਮੱਛੀ ਨੂੰ ਫਰਾਈ ਕਰ ਲਓ, ਮੈਂ ਕਿਹਾ ਸੀ ਮੈਂ ਜ਼ਰੂਰ ਆਪਣੇ ਚੈਨਲ 'ਤੇ ਦੱਸਾਂਗੀ ਜੀ, ਮੱਛੀ ਫਰਾਈ ਕਰ ਲਓ ਠੀਕ ਹੈ, ਉਹਨੂੰ ਫਰਾਈ ਕਰਕੇ ਅਤੇ ਰੱਖ ਲਓ, ਬਾਅਦ 'ਚ ਉਸ ਘਿਓ 'ਚ ਜੀ ਮਸਾਲਾ ਭੁੰਨੋ, ਮਸਾਲਾ ਜਿਸ ਤਰ੍ਹਾਂ ਹਾਂਡੀ ਦਾ ਸਾਰਾ ਆਪਾਂ ਬਣਾਈ ਦਾ ਉਹ ਵਾਲਾ ਮਸਾਲਾ ਬਣਾਉਣਾ, ਉਹ ਬਣਾ ਕੇ ਉਹਨੂੰ ਭੁੰਨ ਕੇ ਵਿੱਚ ਮਟਰ ਪਾ ਦਿਓ, ਮਟਰ ਚੰਗੀ ਤਰ੍ਹਾਂ ਫਰਾਈ ਕਰੋ, ਫਰਾਈ ਕਰਕੇ ਜੇ ਨਾ ਵੀ ਕਿਸੇ ਵਕਤ ਨਹੀਂ ਵੀ ਘਿਓ 'ਚ ਗਲਦੇ ਥੋੜ੍ਹਾ ਜਿਹਾ ਪਾਣੀ ਪਾ ਕੇ ਮਟਰ ਨੂੰ ਅੱਛੀ ਤਰ੍ਹਾਂ ਗਾਲ ਲਓ, ਗਾਲ ਕੇ ਅਤੇ ਨਮਕ ਮਿਰਚਾਂ ਸਭ ਕੁਛ ਪਾ ਕੇ ਬਾਅਦ 'ਚ ਮੱਛੀ ਵਿੱਚ ਪਾ ਦਿਓ ਅਤੇ ਦਮ 'ਤੇ ਰੱਖ ਦਿਓ, ਈਜ਼ੀ ਤਰੀਕਾ। ਅਤੇ ਮੱਛੀ ਤਿਆਰ, ਜ਼ਰੂਰ ਬਣਾਇਓ ਜੀ, ਕੁਕਿੰਗ ਦਾ ਕੰਮ ਤਾਂ ਹਰ ਬੱਚੀ ਨੂੰ ਆਉਣਾ ਚਾਹੀਦਾ ਜੀ, ਵੇਖੋ ਅਗਲੇ ਘਰ ਜਾਣਾ ਹੁੰਦਾ ਲਾਜ਼ਮੀ ਬੱਚੀਆਂ ਨੂੰ ਸਿੱਖਣਾ ਚਾਹੀਦਾ ਜੀ। ਮੈਂ ਆਪਣੀ ਰੈਸਪੀ ਜ਼ਰੂਰ ਦੱਸਿਆ ਕਰਾਂਗੀ, ਹੁਣ ਕਾਫੀ ਦਿਨ ਹੋ ਗਏ ਸੀ ਜਦੋਂ ਸ਼ਾਦੀ ਤੋਂ ਬਾਅਦ ਨਹੀਂ ਮੈਂ ਦੱਸਿਆ ਕਿ ਖਾਣੇ ਪਕਾਉਣ ਦਾ, ਅਤੇ ਹੁਣ ਮੈਂ ਜ਼ਰੂਰ ਬੱਚੀਆਂ ਨੂੰ ਦੱਸਿਆ ਕਰਾਂਗੀ। ਮੇਰਾ ਚੈਨਲ ਜ਼ਰੂਰ ਵੇਖਿਆ ਕਰੋ, ਤੁਹਾਨੂੰ ਨਾਲੇ ਮੈਂ ਦੱਸਦੀ ਵੀ ਈਜ਼ੀ ਹਾਂ ਅਤੇ ਆਸਾਨ ਤਰੀਕੇ ਨਾਲ, ਮੈਂ ਇੰਨੀ ਮੁਸ਼ਕਿਲ ਖਾਣੇ ਨਹੀਂ ਬਣਾਉਣੇ ਜੀ। ਅੱਛਾ ਕਿੰਨੇ ਕੁ ਦੇਰ ਆ ਹੁਣ? ਹਾਂਜੀ ਜੀ ਬਸ ਥੋੜ੍ਹੀ ਦੇਰ ਹੀ ਆ, ਬਸ ਥੋੜ੍ਹੇ ਜਿਹੇ ਰਹਿ ਗਏ। ਅਤੇ ਤੂੰ ਕੋਈ ਆਸਾਨ ਜੀ ਸਬਜ਼ੀ ਪਕਾ ਲੈਣੀ? ਸਬਜ਼ੀ ਜੀ ਆਸਾਨ ਹੁਣ ਇਸ ਤਰ੍ਹਾਂ ਦੀ ਜੀ ਆਇਆ ਕਰਨੀਆਂ, ਸਰਦੀ ਆ ਨਾ, ਇਹ ਤਾਂ ਬਹੁਤ ਟਾਈਮ ਲੱਗ, ਘੰਟਾ ਹੋ ਗਿਆ ਤੈਨੂੰ ਆਪ ਕੰਮ? ਮੈਂ ਬਸ ਚਾਹ ਵਿੱਚ ਬਣਾਉਣ ਲੱਗ ਪਈ, ਹੋਰ ਕੰਮ ਕਰਨ ਲੱਗ ਪਈ ਜੀ, ਤਦ ਦੇਰ ਹੋਈ ਆ, ਬਸ ਜਲਦੀ ਹੋ ਜਾਣਾ ਵੇਖਿਓ ਹਾਂ। ਇਹ ਤਾਂ ਤੂੰ ਸਾਨੂੰ ਸ਼ਾਮ ਦੀ ਖਵਾ ਦੇਣੀ। ਨਹੀਂ ਜੀ ਸ਼ਾਮ ਦੀ ਨਹੀਂ ਖਵਾਉਣੀ, ਹਲੇ ਟਾਈਮ ਕਿੰਨਾ ਹੋਇਆ ਜੀ? ਕੀ ਟਾਈਮ ਹੋਇਆ, 2 ਵਜ ਗਿਆ। ਨਹੀਂ ਜੀ ਸ਼ਾਮ ਦੀ ਨਹੀਂ ਤੁਸੀਂ ਖਾਣੀ, ਮੈਂ ਪ੍ਰੈਸ਼ਰ 'ਚ ਲਾਉਣੀ ਆ, ਪ੍ਰੈਸ਼ਰ 'ਚ ਇੱਕ ਪਾਸੇ ਮੈਂ ਰੋਟੀਆਂ ਬਣਾ ਲੈਣੀਆਂ ਅਤੇ ਇੱਕ ਪਾਸੇ ਦੁੱਧ ਇਹ ਲਾ ਲੈਣੀ, ਜਲਦੀ ਹੋ ਜਾਣਾ ਜੀ, ਬਸ ਐਵੇਂ ਹੀ ਕਹਿ ਬੈਠੀ ਤੁਹਾਨੂੰ। ਮੇਰੇ ਪੱਠੇ 'ਚ ਬਾਜ਼ੂ ਦੇ ਦਰਦ ਬਹੁਤ ਜ਼ਿਆਦਾ ਹੁੰਦੀ, ਕਿਉਂ ਪਤਾ ਨਹੀਂ ਕੀ ਹੋਇਆ, ਬਹੁਤ ਜ਼ਿਆਦਾ ਦਰਦ ਹੁੰਦੀ ਜੀ। ਹੋਰ ਜੀ ਚਲੋ ਜੀ ਠੀਕ ਆ ਫਿਰ, ਓਕੇ ਬਾਏ ਜੀ, ਆਪਣਾ ਖਿਆਲ ਰੱਖਿਓ, ਆਪਣਾ ਖਿਆਲ ਰੱਖਿਓ, ਸਾਨੂੰ ਵੀ ਦੁਆਵਾਂ 'ਚ ਯਾਦ ਰੱਖਿਓ ਜੀ, ਅੱਲਾਹ ਤਾਲਾ ਹਮੇਸ਼ਾ ਸਭ ਦੇ ਸਾਥ ਹੈ ਜੀ। ਸਾਡਾ ਯੂਟਿਊਬ 'ਤੇ ਨੰਬਰ ਹੈ, ਸਾਡਾ ਯੂਟਿਊਬ ਚੈਨਲ 'ਤੇ, ਹਾਂਜੀ ਜੀ ਸਾਡਾ ਨੰਬਰ ਵੀ ਫੌਜ਼ੀਆ ਵਲੌਗ, ਮੇਰਾ ਚੈਨਲ ਜ਼ਰੂਰ ਦੇਖਿਓ, ਲਾਈਕ ਕਰਿਓ,
फॉलो ते फॉलो भी करे।